ਗੁਰਦਾਸਪੁਰ ਰੇਲਵੇ ਸਟੇਸ਼ਨ ਤੇ ਉਸ ਵੇਲੇ ਹਲਚਲ ਮਚ ਗਈ ਜਦੋਂ ਜੰਮੂ ਤੋਂ ਅਹਿਮਦਾਬਾਦ ਜਾ ਰਹੀ ਟ੍ਰੇਨ ਦਾ ਕਲੱਪਰ ਖੁੱਲ ਗਿਆ। ਇਸ ਦੌਰਾਨ ਟ੍ਰੇਨ ਦਾ ਇੰਜਨ 500 ਮੀਟਰ ਅੱਗੇ ਚਲਾ ਗਿਆ, ਜਦਕਿ ਟ੍ਰੇਨ ਦੀਆਂ ਬੋਗੀਆਂ ਪਿੱਛੇ ਹੀ ਰਹਿ ਗਈਆਂ। ਦੱਸ ਦਈਏ ਕਿ ਟ੍ਰੇਨ ਦੀ ਰਫ਼ਤਾਰ ਧੀਮੀ ਹੋਣ ਕਾਰਨ ਵੱਡਾ ਹਾਦਸਾ ਹੋਣ ਤੋਂ ਡਰ ਗਿਆ। ਇਹ ਗੱਡੀ ਆਈ ਸੀ ਆਪਣੇ ਪਠਾਨਕੋਟ ਤੋਂ ਸਿੱਧਾ ਜਾਣੀ ਸੀ ਅੰਮ੍ਰਿਤਸਰ ਤੇ ਗੱਡੀ ਤੇਜ਼ ਸੀ ਤੇ ਉਹ ਜਦੋਂ ਇਹ ਆਈ ਨਾ ਉਹ ਟੁੱਟ ਗਈ, ਇੰਜਨ ਚੱਲ ਗਿਆ ਅੱਗੇ। ਠੀਕ ਹੈ ਤੇ ਫਿਰ ਉਹ ਗੱਡੀ ਉਹਨੂੰ ਪਤਾ ਨਹੀਂ ਲੱਗਿਆ, ਉਹਨੂੰ ਆਉਣ ਲੱਗਿਆ ਕਿ ਜੀ ਇੰਜਨ ਹੌਲਾ ਹੋ ਗਿਆ। 500 ਮੀਟਰ ਆ ਗਈ ਅੱਗੇ ਉਹ ਆਹੋ ਇੱਥੇ ਤੱਕ ਆ ਗਈ ਰਹੀ ਆਪਣੇ ਫਾਟਕ ਤੋਂ ਥੋੜਾ ਪਿੱਛੇ ਹੀ ਤੇ ਮੰਦਰ ਲੱਗੇ ਉਹ ਟੁੱਟੀ ਤੋਂ ਗੱਡੀ ਤੱਕ ਰੁਕੀ ਰਹੀ। ਥੋੜੀ ਬਈ ਮੈਂ ਬਹੁਤ ਡਰ ਗਿਆ, ਮੈਂ ਪਤਾ ਨਹੀਂ ਕੀ ਹੋ ਗਿਆ, ਮੈਂ ਡਰ ਡੁਰ ਗਿਆ ਤੇ ਫਿਰ ਉਹ ਗੱਡੀ ਉਹ ਇੰਜਨ ਚੱਲ ਗਿਆ ਰਹੇ ਤੇਜ਼ ਹੀ ਗੱਡੀ ਹਾਸਾ ਹੋਣਾ ਬਚਿਆ ਬੜਾ ਬਚ ਗਿਆ ਭਾਈ। ਗੱਡੀ ਚੱਲੀ ਹੈ, ਗੱਡੀ ਰੁਕ ਗਈ ਹੈ। ਅਸੀਂ ਸਾਨੂੰ ਇਹ ਪਤਾ ਲੱਗਾ ਕਿ ਜਦੋਂ ਗੱਡੀ ਇੱਥੇ ਸਾਡੇ ਕੋਲ ਆ ਗਈ ਹੈ, ਫਿਰ ਸਾਨੂੰ ਪਤਾ ਲੱਗਾ ਕਿ ਉੱਥੇ ਉਹਦਾ ਇੰਜਨ ਦਾ ਕਪਲ ਖੁੱਲ ਗਿਆ ਸੀ, ਇੰਜਨ ਦਾ ਜੱਫਾ ਖੁੱਲ ਗਿਆ ਸੀ। ਬਸ ਕੌਣ ਸੀ ਗਾੜੀ ਸੀ ਇਹ 9416 ਡਾਊਨ। ਕਿੱਥੋਂ ਚਲੀ ਕਿੱਥੇ ਜਾਣੀ ਸਰ? ਇਹ ਅਹਿਮਦਾਬਾਦ ਜਾਂਦੀ ਹੈ, ਜੰਮੂ ਤੋਂ ਚੱਲ ਕੇ ट्रेन में कितने यात्री थे टोटल? ਇਹ ਤਾਂ ਹਮੇਰੀ ਕੋਈ ਉੱਥੇ ਟ੍ਰੇਨ 20 ਮਿੰਟ ਤੱਕ ਸਟੇਸ਼ਨ ਤੇ ਹੀ ਖੜੀ ਰਹੀ ਅਤੇ ਮੇਨਟੇਨੈਂਸ ਹੋਣ ਤੋਂ ਬਾਅਦ ਟ੍ਰੇਨ ਨੂੰ ਰਵਾਨਾ ਕੀਤਾ ਗਿਆ। ਗੁਰਦਾਸਪੁਰ ਤੋਂ ਅਵਤਾਰ ਸਿੰਘ, ਦੈਨਿਕ ਸਵੇਰਾ ਟੀਵੀ। ਤੁਹਾਡਾ ਕੈਨੇਡਾ ਤੋਂ ਵੀਜ਼ਾ ਰਿਫਿਊਜ਼ ਹੈ। ਇਹ ਵੀਜ਼ਾ ਰਿਫਿਊਜ਼ ਹੁੰਦਾ ਕੋਰਸ ਦੀ ਗਲਤ ਚੋਣ ਦੇ ਨਾਲ। ਜੇਕਰ ਦੁਬਾਰਾ ਅਪਲਾਈ ਕਰਨਾ ਚਾਹੁੰਦੇ ਹੋ ਸਾਨੂੰ ਇਸ ਨੰਬਰ ਤੇ WhatsApp ਕਰੋ और अपना कनेडा जाने का सपना साकार करो। मियां रफीक मोहम्मद, फ्री सेवा फ्री समाधान। 51 मिनटां विच घर बैठे हुण तक हेठ लिखे रिकॉर्ड केस हल, वशीकरण, लव मैरिज, PR, लॉटरी सट्टा नंबर, संतानहीनता ਦੇ ਧੋਖਾ ਖਾਏ ਭੈਣ ਭਰਾ ਲਈ ਫ੍ਰੀ ਸੇਵਾ, ਸਿੱਧੀਆਂ ਤੇ 4 ਇਲਮਾਂ ਦੇ ਬੇਤਾਜ ਬਾਦਸ਼ਾਹ। ਤਕਦੀਰ ਕਦੋਂ ਬਦਲੇਗੀ, ਸੱਚਾ ਪਿਆਰ ਮਿਲੇਗਾ ਜਾਂ ਨਹੀਂ, ਲੋਟਰੀ ਨੰਬਰ ਪਾਓ। ਜੇਕਰ ਤੁਹਾਡਾ ਅਜੇ ਤੱਕ ਕੰਮ ਨਹੀਂ ਹੋਇਆ ਤਾਂ ਇੱਧਰ ਉੱਧਰ ਨਾ ਭਟਕੋ, ਸਾਨੂੰ ਫੋਨ ਕਰੋ। ਮੀਆਂ ਰਫੀਕ ਮੁਹੰਮਦ।